अस्सलाम वालेकुम जी, मैं हाँ थोड़ा अपना होस्ट बाबा जी, हमेशा दी तरह हसबे वादा। जदों जदों मैं कहना वा कि मैं कोई चीज़ नवी लैके आवांगा तो मैं अपना दावा पूरा करना वा। ए पिछे गुरद्वारा साहिब अली बेग सिटी जड़ा कदी कस्बा होंदा सी, वैसे तो 350 साल पहले इस कस्बे नूं वसाया गया सी मुगल पीरियड के अंदर, लेकिन आफ्टर दैन मैं कहांगा कि जदों ब्रिटिश अंपायर शुरू होंदा तो उस वेले इत्थे जिहड़ी है खालसा जी की आबादी काफ़ी हुंदी है। तारीख नाल जुड़िया हुई और 47 नाल जुड़िया हुई बहुत ज़्यादा सारिया ज्यादतियाँ और बहुत ज़्यादा सारिया कहानियां का जिहड़ा मरकज़ है वह अली बेग गिणिया जाता है। ईवन दैन जेलम के लोग भी अली बेग दे आके कट्ठे हुए सन, दसिया जाता है घट्टो घट 20,000 बंदा जिहड़ा सी इस गुरद्वारे के आल दुआले जिहड़ा सी वह इकट्ठा हो गया सी जदों 47 होनी सी, और दसिया कि तीन दिन और दो रातों तक लोग जड़े ने ऐसे जगह के उत्ते किला बंद रहे। यदि दीवारा जड़िया ने समझ लो तुसी कि यह जगह एकड़ां विच फैली हुई सी। अज तुहानू जिहड़ी छोटी जी जगह नज़र आ रही है, छोटी जी जगह नहीं है, इहदे नाल रिलेटिड काफ़ी वड्डी एग्रीकल्चर लैंड है। जिस तरह कि मैं अपने हर लैक्चर दे विच जाके मैं आस्ट्रेलिया और अमेरिका दस के आया वहाँ कि कदी गुरु घर अपने खर्चे अपनी लैंड जिहड़ी एग्री लैंड सी उत्थों पूरे करदे सन, लेकिन अजकल गुरु घर की प्रैक्टिस जिहड़ी है वह बिल्कुल डिफरेंट है। यह है गुरु घर का जी मेन गेट है, और यदि जी असल दीवार सी, आओ जरा मिर्जा साहब बोल दिखाने कि असल दीवार जी सी वो एक घने पत्थर के नाल बनी हुई सी। पैबल यह है वो पैबल जिन्हों के घड़ के इट की शक्ल बनाई गई गीटे या पैबल नू, देखो तुसी वो सारी दीवार जी है किन्नी सोहनी जी करके बनाई गई है, और उस तो बाद जी उत्ते दोसेरी ब्रिटिश इट जी है वो बनाई गई। यह गुरु घर का अंडरग्राउंड है, थले कमरे ने सेम हॉल है, थले जाके मे बी लंगर हॉल हो थले, क्योंकि मैं जिस तरह लग रहा है शेप है ये अंदर जाओ तो उत्थे मैं लंगर हॉल ही लगता, इस तो अलावा कोई यह जगह यूज़ होने के काबिल नहीं है। आओ जी चलने हैं। हाँ मिर्जा साहब, इतने तो कोई सेवा कराई भी है। हाँ जी, सेवा करवाई लिखी हुई है जी, पंजी रुपये सेवा कराई सरदार गोपाल सिंह कमूत्रा, पंजी रुपये सेवा कराई बेबी राज करनी समात 2001, पंजी रुपये सेवा करवाई सरदार सिंह पटवारी, और उस तो बाद आई पंजी रुपये सेवा करवाई सरदार वजीर सिंह ਢੁਡਿਆਲ ਵਲਦ ਸਰਦਾਰ ਮਾਲਕ ਸਿੰਘ ਹੈੱਡ ਮਾਸਟਰ ਖਾਲਸਾ ਸਕੂਲ ਕੀਰਤਨਗੜ੍ਹ, 50 ਰੁਪਏ ਸੇਵਾ ਕਰਵਾਈ ਬੀਬੀ ਈਸ਼ਰ ਕੌਰ ਸਪੁੱਤਨੀ ਸਰਦਾਰ ਮਾਲਕ ਸਿੰਘ ਹੈੱਡ ਮਾਸਟਰ ਖਾਲਸਾ ਸਕੂਲ ਕੀਰਤਨਗੜ੍ਹ। ਇਹ ਜੀ 2001 ਸਮਾਤ 2001 ਹੈ, ਕੀਰਤਨਗੜ੍ਹ ਖਾਲਸਾ ਸਕੂਲ ਦਾ ਜ਼ਿਕਰ ਕੀਤਾ ਜਾ ਰਿਹਾ ਢੁਡਿਆਲ ਦੇ ਅੰਦਰ, ਅਤੇ ਜੀ ਢੁਡਿਆਲ ਵੀ ਜਾਵਾਂਗੇ ਔਰ ਉੱਥੇ ਦੇ ਵੀ ਕਲੋਬਸ ਲੱਭਾਂਗੇ। ਇਹ ਅੰਦਰ ਵੜਦੇ ਹਾਂ ਜੀ, ਤੁਹਾਨੂੰ ਇਸਤਕਬਾਲ ਜਿਹੜਾ ਗੁਰੂ ਘਰ ਦਾ ਹੁੰਦਾ ਸੀ ਉਸ ਹਨ ਸ਼ਬਦ, ਇਹ ਸ਼ਬਦ ਲਿਖੇ ਹੋਏ ਨੇ ਗੁਰਦੁਆਰੇ ਦਾ ਨਾਮ ਲਿਖਿਆ, ਔਰ ਇਹ ਇਹ ਜਿਹੜੀ ਚੌਖਟ ਦੇ ਉੱਤੇ ਜਿਹੜੀ ਹੈ ਇਹ ਜੀ ਜੀ ਕਲੋਜ਼ ਕਰੋ ਜ਼ਰਾ ਥੋੜ੍ਹਾ ਜਿਹਾ ਇਹਨਾਂ ਨੂੰ, ਬਿਲਕੁਲ ਜੀ ਸਾਨੂੰ ਵੀ ਲਿਖਿਆ। ਹਾਂਜੀ, ਇਹ ਚੌਖਟ ਦੀ ਸੇਵਾ ਕਰਵਾਈ ਹੈ, ਉੱਪਰ ਕੋਈ ਗੁਰਮੁਖੀ ਦੇ ਕੋਈ ਸ਼ਬਦ ਲਿਖੇ ਨਹੀਂ ਲੱਗਦਾ। ਇਹ ਲੈਫਟ ਔਰ ਰਾਈਟ ਪੈਨਲ ਦੇ ਉੱਤੇ ਕੋਰਨਰ ਦੇ ਉੱਤੇ ਤੁਸੀਂ ਅਗਰ ਦੇਖੋ ਤਾਂ ਸ਼ਬਦ ਲਿਖੇ ਨੇ, ਸੈਂਟਰ ਦੇ 'ਚ ਇੱਕ ਓਨਕਾਰ ਲਿਖਿਆ ਹੋਇਆ, ਦਰਮਿਆਨ 'ਚ ਨਿਸ਼ਾਨ ਸਾਹਿਬ ਸੀ ਜਿਹੜਾ ਕਿ ਖਤਮ ਹੋ ਗਿਆ ਗੁਰਖੰਡਾ ਸੀ, ਅੰਦਰ ਵੜਦੇ ਹਾਂ ਜੀ ਦਰਸ਼ਨੀ ਡਿਓੜੀ ਦੇ ਵਿੱਚ ਦੋ ਰੂਮਸ ਨੇ ਲੈਫਟ ਔਰ ਰਾਈਟ ਜਿਹੜੇ ਨੇ 10x10 ਦੇ ਜਿਹੜੇ ਕਮਰੇ ਨੇ, ਬਹੁਤ ਅਰਸੇ ਤੱਕ ਇਹ ਗੁਰਦੁਆਰਾ ਜਿਹੜਾ ਐਜ਼ ਏ ਸਕੂਲ ਯੂਜ਼ ਹੁੰਦਾ ਰਿਹਾ ਮੇਨ ਬਿਲਡਿੰਗ। ਫਿਰ ਆ ਕੇ ਥੋੜ੍ਹਾ ਜਿਹਾ ਅੱਗੇ ਇਹ ਰਾਹਦਾਰੀ ਛੱਡੀ ਗਈ ਹੈ, ਚਾਰੋਂ ਪਾਸੇ ਖੁੱਲ੍ਹੀ ਹਵਾਦਾਨ, ਦੋ ਪਾਸੋਂ ਦਰਸ਼ਨੀ ਡਿਓੜੀ ਦੇ ਉੱਤੇ ਜਾਣ ਵਾਸਤੇ ਜਿਹੜੀਆਂ ਨੇ ਉਹ ਸੀੜੀਆਂ ਬਣੀਆਂ ਹੋਈਆਂ ਨੇ। ਆਰਕੀਟੈਕਚਰ ਜਿਹੜਾ ਬ੍ਰਿਟਿਸ਼ ਇੱਟ ਨਾਲ ਬਣਿਆ ਹੋਇਆ, ਲਿਹਾਜ਼ਾ ਗੁਰੂ ਸਿੰਘ ਸਭਾ ਮੂਵਮੈਂਟ ਤੋਂ ਥੋੜ੍ਹਾ ਪਹਿਲੇ ਜਾਂ ਗੁਰੂ ਸਿੰਘ ਸਭਾ ਮੂਵਮੈਂਟ ਤੋਂ ਬਾਅਦ, ਕਿਉਂਕਿ ਇਹ ਜਿਹੜਾ ਚਾਰ ਵਾਲਾ ਕੌਨਸੈਪਟ ਹੈ ਗੁਰੂ ਸਿੰਘ ਸਭਾ ਮੂਵਮੈਂਟ ਤੋਂ ਬਾਅਦ ਹੀ ਹੁੰਦਾ ਹੈ।
ਬਲੈਕ ਐਂਡ ਵਾਈਟ ਮਾਰਬਲ ਜਿਹੜਾ ਕਿ ਹਮੇਸ਼ਾ ਤੋਂ ਹੀ ਜਿਹੜਾ ਮੰਦਰਾਂ ਦੇ ਵਿੱਚ ਔਰ ਗੁਰੂ ਘਰਾਂ ਦੇ ਵਿੱਚ ਇਸਤੇਮਾਲ ਹੁੰਦਾ ਰਿਹਾ, ਇਹ ਉਹੀ ਚੀਜ਼ ਹੈ। ਔਰ ਉਸ ਤੋਂ ਬਾਅਦ ਰੋਗਨੀ ਟਾਇਲ, ਉਸ ਵੇਲੇ ਹਲੇ ਨਵੀਂ ਨਵੀਂ ਇਜਾਦ ਹੋਈ ਸੀ ਇਹ ਟਾਇਲ ਜਿਹੜੀਆਂ ਸਨ। ਫਿਰ ਉਸ ਤੋਂ ਬਾਅਦ ਤੁਸੀਂ ਅਗਰ ਆਉਂਦੇ ਹੋ ਤਾਂ ਸੇਮ ਕੌਨਸੈਪਟ ਹੈ, ਇਹ ਟਾਇਲ ਜਿਹੜੀ ਛੱਤ ਦੇ ਨਾਲ ਵੀ ਲੱਗੀ ਹੋਈ ਹੈ। ਇੱਥੇ ਉਸ ਵੇਲੇ ਬਿਜਲੀ ਨਹੀਂ ਸੀ ਔਰ ਹਵਾ ਝੱਲਣ ਵਾਸਤੇ ਜਿਹੜੇ ਪੱਖੇ ਨੇ ਉਹ ਕੱਪੜੇ ਦੇ ਜਿਹੜੇ ਪੱਖੇ ਸਨ ਉਹਨਾਂ ਨੂੰ ਪੱਖ ਜਿਹੜੇ ਵੱਡੇ ਕਹਿੰਦੇ ਸੀ। ਇਹ ਕੌਣਕਾਰ ਤੋਂ ਬਾਅਦ ਜਿਹੜੇ ਨੇ ਇਹ ਸ਼ਬਦ ਲਿਖੇ ਹੋਏ ਨੇ। ਮਿਰਜ਼ਾ ਸਾਹਿਬ ਪਹਿਲੇ ਇਧਰੋਂ ਪੜ੍ਹੋ, ਫਿਰ ਇਸ ਪਾਸੋਂ ਜੀ, ਚਾਰੇ ਪਾਸੇ ਇੱਧਰ ਪਿੱਛੇ ਆਹਿਸਤਾ ਆਹਿਸਤਾ ਜ਼ਰਾ ਜੀ, ਠੀਕ ਟਿਕਾਓਸ। ਜੀ ਇਸ ਸੈਂਟਰ ਦੇ ਇੱਕ ਓਨਕਾਰ ਲੈਫਟ ਔਰ ਰਾਈਟ ਜਿਹੜੇ ਨੇ, ਹਾਂ ਸਾਹਮਣੇ ਇੱਕ ਓਨਕਾਰ ਲਿਖੇ ਆਹਿਸਤਾ, ਥੋੜ੍ਹਾ ਮੈਂ ਕਲੋਜ਼ ਕਰ ਲਵੋ। ਹਾਂਜੀ ਇਹ ਸਨ ਜੀ ਗੁਰੂ ਘਰ 'ਚ ਲਿਖੇ ਹੋਏ ਸ਼ਬਦ। ਮੇਰਾ ਸਰ ਟਾਈਮ ਦੀ ਕਮੀ ਬਾਰੇ ਮੇਰਾ ਖਿਆਲ ਹੈ ਕਿ ਅਸੀਂ ਥੋੜ੍ਹਾ ਜਿਹਾ ਅੰਦਰ ਚੱਲੀਏ, ਪਹਿਲੇ ਮੇਨ ਆਰਕੀਟੈਕਚਰ ਦੀ ਗੱਲ ਕਰੀਏ। ਬਾਰਾਦਰੀ ਦੇ ਵਿੱਚ ਬਣਿਆ ਹੋਇਆ ਆਰਕੀਟੈਕਚਰ ਹੈ ਜੀ ਬਾਰਾਦਰੀ। ਬਾਰਾਦਰੀ ਕਿਵੇਂ ਹੈ ਜੀ, ਇੱਕ ਦੋ ਔਰ ਤਿੰਨ, ਤੀਸਰਾ ਦਰ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਇਸੇ ਤਰ੍ਹਾਂ ਇਹ ਤਿੰਨ ਦਰ ਨੇ, ਤਿੰਨ ਦਰ ਦੇ ਬੈਕ ਸਾਈਡ 'ਤੇ ਨੇ ਕੁਛ ਦਰ ਜਿਹੜੇ ਨੇ ਉਹ ਬੰਦ ਕੀਤੇ ਹੋਏ ਨੇ। ਲੇਕਿਨ ਮੈਂ ਕਹਾਂਗਾ ਕਿ ਮੇਨ ਜਿਹੜਾ ਹੈ, ਮੇਨ ਜਿਹੜਾ ਫੋਰ ਡੋਰਸ ਦਾ ਜਿਹੜਾ ਕੌਨਸੈਪਟ ਹੈ, ਮੇਨ ਜਿਹੜਾ ਫੋਰ ਡੋਰਸ ਦਾ ਕੌਨਸੈਪਟ ਹੈ ਉਹ ਇੱਥੇ ਆ ਕੇ ਪੂਰਾ ਹੋ ਜਾਂਦਾ ਹੈ ਕਿ ਵੀ ਚਾਰ ਦਰਵਾਜ਼ੇ ਜਿਹੜੇ ਨੇ ਚਾਰ ਦਿਸ਼ਾ ਦੇ ਵਿੱਚ ਚਾਰੋਂ ਪਾਸੇ ਖੁੱਲ੍ਹਦੇ ਨੇ ਔਰ ਕੋਈ ਵੀ ਗੁਰੂ ਘਰ ਦੇ ਵਿੱਚ ਆ ਸਕਦਾ, ਕਿਸੇ ਵਾਸਤੇ ਕੋਈ ਪਾਬੰਦੀ ਨਹੀਂ ਹੈ। ਓਕੇ ਜੀ ਇਹ ਆ ਗਈ ਫਿਰ ਅੱਗੇ। ਅੱਛਾ ਜੀ ਆਪਣੀ ਤਰਫ ਦਾ ਬਿਲਕੁਲ ਡਿਫਰੈਂਟ ਗੁਰਦੁਆਰਾ ਹੈ, ਬਿਲਕੁਲ ਚਾਰੋਂ ਪਾਸੇ ਫੇਰੇ ਬਣੇ ਹੋਏ ਨੇ ਇਹਦੇ। ਔਰ ਅਗਰ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਇਹ ਵੀ ਨਜ਼ਰ ਆਏਗਾ ਕਿ ਵੀ ਇਹਦੇ ਅੰਦਰ ਬੜਾ ਪਿਆਰਾ ਰੋਗਨੀ ਜਿਹੜਾ ਕੰਮ ਹੋਇਆ, ਬਹੁਤ ਘੱਟ ਗੁਰੂ ਘਰਾਂ ਦੇ ਵਿੱਚ ਨਜ਼ਰ ਆਉਂਦਾ। ਇਹ ਤੁਸੀਂ ਦੇਖੋ ਕਿ ਵੀ ਉਸ ਵੇਲੇ ਦੀ ਜਿਹੜੀ ਹੈ ਇਹ ਸਰਾਮਿਕ ਜਿਹੜਾ ਸੀ ਉਸ ਵੇਲੇ ਇੰਗਲੈਂਡ ਤੋਂ ਆਉਂਦਾ ਸੀ, ਕਿਉਂਕਿ ਇਸ ਉਸ ਵੇਲੇ ਇਹ ਸਰਾਮਿਕ ਇੱਥੇ ਤਿਆਰ ਨਹੀਂ ਸੀ ਹੁੰਦਾ। ਅਤੇ ਇਹ ਸਰਾਮਿਕ ਹੈ, ਫਿਰ ਉਸ ਤੋਂ ਬਾਅਦ ਕੋਰਨਰਸ ਦੇ ਉੱਤੇ ਬੜੇ ਖੂਬਸੂਰਤ ਤਰੀਕੇ ਨਾਲ ਜਿਹੜੇ ਨੇ ਫੁੱਲ ਕੱਢੇ ਗਏ ਨੇ ਔਰ ਬੜੀ ਖੂਬਸੂਰਤੀ ਜੀ ਦਿਖਾਈ ਗਈ ਹੈ ਇਹਦੇ। ਬਾਰਾਦਰੀ ਇੱਥੇ ਵੇ ਚਾਰ ਦਰੀ ਥੱਲੇ ਵੇ, ਚਾਰ ਦਰੀ ਉੱਤੇ, ਫਿਰ ਉਸ ਤੋਂ ਉੱਤੇ ਚਾਰ ਦਰੀ ਹੈ, ਯਾਨੀ ਕਿ ਮੇਨ ਗੁੰਬਦ ਉੱਤੇ ਵੀ ਜਾ ਕੇ ਅਗਰ ਤੁਸੀਂ ਦੇਖੋ ਤਾਂ ਚਾਰ ਦਰੀ ਤੁਹਾਨੂੰ ਮਿਲੇਗੀ। ਇਸ ਪਾਸੇ ਮਿੱਤਰ ਸਾਹਿਬ ਕੁਛ ਸੇਵਾ ਕਰਵਾਈ ਹੈ ਜੀ। ਹਾਂ ਜੀ ਪਲੇਟਸ ਲੱਗੀਆਂ, ਹਾਂ ਜੀ ਇਹ ਲੱਗੀਆਂ ਨੇ, ਇਹ ਹੈ ਜੀ ਸੇਵਾ ਕਰਵਾਈ। ਇਹ ਦੇਖੋ ਤੁਸੀਂ ਕੌਨ ਕਾਰਡ ਤੋਂ ਬਾਅਦ ਔਰ ਗੁਰੂ ਖੰਡੇ ਬਣੇ ਹੋਏ ਨੇ। ਗੁਰੂ ਖੰਡਾ ਇੱਕ ਓਨਕਾਰ ਔਰ ਇਸ ਤੋਂ ਬਾਅਦ ਡੇਟ ਵੀ ਲਿਖੀ ਹੈ, ਡੇਟ ਵੀ ਮੈਂਸ਼ਨ ਹੈ। ਇਸੇ ਤਰ੍ਹਾਂ ਹੀ ਹੋਰ ਜਿਹੜੀਆਂ ਸੇਵਾ ਕਰਵਾਈਆਂ ਨੇ, ਉੱਪਰ ਵਾਲੀ ਪਲੇਟ ਇੱਕ ਤੋਂ ਟੁੱਟ ਗਈ। ਹਾਂਜੀ ਸੇਮ ਲਾਈਕ ਜਿਸ ਤਰ੍ਹਾਂ ਕਿ ਥੱਲੇ ਤੁਹਾਨੂੰ ਦੱਸਿਆ ਕਿ ਪਹਿਲੇ ਬਾਰਾਦਰੀ ਵਾਲਾ ਕੌਨਸੈਪਟ ਔਰ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਫਿਰ ਮਿਲੇਗਾ ਚਾਰ ਦਰਵਾਜ਼ਿਆਂ ਦਾ, ਇੱਕ ਤੇ ਤਿੰਨ ਐਂਟਰੈਂਸ ਵਾਲੇ ਨੇ, ਫਿਰ ਉਸ ਤੋਂ ਬਾਅਦ ਅੱਗੇ ਇੱਕ ਬਰਾਮਦਾ, ਫਿਰ ਦੂਸਰਾ ਬਰਾਮਦਾ, ਫਿਰ ਅੰਦਰ ਜਿਹੜਾ ਇਹ ਵੈਂਟੀਲੇਸ਼ਨ ਔਰ ਫੋਰ ਸਾਈਡਸ ਹੈ ਜਿਹੜਾ ਕਿ ਤੁਸੀਂ ਇੱਥੋਂ ਦੇਖ ਰਹੇ ਹੋ। ਇੱਕ ਚੀਜ਼ ਦੀ ਸਮਝ ਨਹੀਂ ਆ ਰਹੀ ਹੈ ਕਿ ਇੱਥੇ ਕੀ ਚੀਜ਼ ਬਣੀ ਹੋਏਗੀ ਉਸ ਵੇਲੇ, ਕਿਉਂਕਿ ਗੁਰੂ ਮਹਾਰਾਜ ਨੂੰ ਰੱਖਣ ਲਈ ਇੰਨੀ ਛੋਟੀ ਜਗ੍ਹਾ ਨਹੀਂ ਹੋ ਸਕਦੀ। ਹਾਂ ਇਹ ਵੀ ਹੋ ਸਕਦਾ ਕਿ ਇੱਥੇ ਛੋਟੇ ਗੁਟਕੇ ਰੱਖੇ ਜਾਂਦੇ ਹੋਣ, ਇਹ ਵੀ ਹੋ ਸਕਦਾ, ਮਗਰ ਜਿਹੜੀ ਆਰਚ ਹੈ
ਇਹ ਬਿਲਕੁਲ ਉਸ ਤਰ੍ਹਾਂ ਹੀ ਬਣੀ ਹੋਈ ਹੈ ਜਿਸ ਤਰ੍ਹਾਂ ਕਿ ਮੰਦਰਾਂ ਦੇ ਅੰਦਰ ਦੇਵੀ ਅਸਥਾਨ ਟਾਈਪ। ਇਸ ਚੀਜ਼ ਤੋਂ ਥੋੜ੍ਹਾ ਜਿਹਾ ਮੈਨੂੰ ਡਾਊਟ ਵੀ ਆ ਰਿਹਾ, ਲੇਕਿਨ ਜ਼ਿਆਦਾਤਰ ਇਸ ਤਰ੍ਹਾਂ ਦੀਆਂ ਅਲਮਾਰੀਆਂ ਜਿਹੜੀਆਂ ਨੇ ਗੁਰੂ ਘਰਾਂ ਦੇ ਵਿੱਚ ਉਹ ਗੁਟਕੇ ਰੱਖਣ ਵਾਸਤੇ, ਜਿਹੜਾ ਛੋਟੇ ਗੁਟਕੇ ਜਿਹੜੇ ਨੇ ਉਹ ਰੱਖਣ ਵਾਸਤੇ ਇਸਤੇਮਾਲ ਕੀਤੀ ਜਾਂਦੀ ਹੈ। ਆ ਮੈਂ ਥੋੜ੍ਹਾ ਜਿਹਾ ਇਹਦੇ 'ਚ ਨਾ ਬਾਬਾ ਜੀ ਕਰਾਂਗੇ, ਜਿਸ ਤਰ੍ਹਾਂ ਅਸੀਂ ਭਾਈ ਕਰਮ ਸਿੰਘ ਆਲੂਵਾਲੀਆ ਦੇਖਦੇ ਹਾਂ ਉੱਥੇ ਲੱਕੜੀ ਦੀ ਛੋਟੀ ਜਿਹੀ ਅਲਮਾਰੀ ਹੈ। ਇਹ ਤੁਸੀਂ ਦੇਖੋ ਰੋਗਨੀ ਟਾਇਲ ਦਾ ਜਿਹੜਾ ਕੰਮ ਹੈ ਇਹ ਅਮੇਜ਼ਿੰਗ ਹੈ ਜੀ। ਇਹ ਦੇਖੋ ਇਹ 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 ਕਮਾਲ ਚੀਜ਼ ਹੈ ਜਿਹੜੀ ਨਜ਼ਰ ਆ ਰਹੀ ਹੈ, ਕਿਉਂਕਿ ਇਸ ਏਰੀਏ ਦੇ ਵਿੱਚ ਅੱਜ ਐਕਸੈਸ ਇੰਨੀ ਮੁਸ਼ਕਲ ਹੈ ਅਤੇ ਉਸ ਵੇਲੇ ਐਕਸੈਸ ਕਿੰਨੀ ਮੁਸ਼ਕਲ ਹੋਈ। ਜੀ ਉੱਪਰ ਗੁੰਬਦ ਔਰ ਇਹ ਹੈ ਜੀ ਟੋਪ ਆਫ ਜਿਹੜਾ ਗੁਰੂ ਘਰ ਦਾ ਇੱਕ ਗੁੰਬਦ, ਚਾਰੋਂ ਪਾਸੇ ਛੋਟੇ ਮੀਨਾਰੇ ਸੀ, ਇੱਕ ਮੀਨਾਰ ਔਰ ਉੱਥੇ ਡਿੱਗਾ ਹੋਇਆ, ਇੱਕ ਹੀ ਬਾਕੀ ਬਚਿਆ, ਬਾਕੀ ਚਾਰੋਂ ਬੁਰਜੀਆਂ ਜਿਹੜੀਆਂ ਨੇ ਉਹ ਖਤਮ ਹੋ ਚੁੱਕੀਆਂ ਨੇ ਤਿੰਨ। ਇਹ ਹੈ ਜੀ ਮੇਨ ਜਿਹੜਾ ਸੀ ਸੇਮ ਲਾਈਕ ਉਹੀ ਚਾਰ ਐਂਟਰੈਂਸ ਜਿਹੜੀਆਂ ਨੇ, ਲੇਕਿਨ ਉੱਤੇ ਆ ਕੇ ਇੱਕ ਦਰਵਾਜ਼ਾ ਹੋਰ, ਤਿੰਨ ਦਰ ਖੁੱਲ੍ਹੇ ਨੇ, ਇੱਕ ਖਿੜਕੀਆਂ ਰੱਖੀਆਂ ਗਈਆਂ ਨੇ। ਕਈ ਵਾਰੀ ਸੁਣਿਆ ਜੀ ਸ਼ਾਮ ਦਾ ਜਿਹੜੀ ਅਰਦਾਸ ਹੁੰਦੀ ਸੀ ਗਰਮੀਆਂ ਦੇ ਸਪੈਸ਼ਲੀ ਉਹ ਇਹਨਾਂ ਜਗ੍ਹਾ ਦੇ ਉੱਤੇ ਹੁੰਦੀ ਸੀ ਔਰ ਸੰਗਤਾਂ ਉੱਤੇ ਇਕੱਠੀਆਂ ਹੁੰਦੀਆਂ ਸਨ ਇਸ ਜਗ੍ਹਾ ਦੇ ਉੱਤੇ। ਇਹ ਤਿੰਨ ਫਲੋਰ ਔਰ ਮੈਂ ਹੈਰਾਨ ਹਾਂ ਕਿ ਇੱਕ ਅੰਡਰਗਰਾਊਂਡ ਵੀ ਹੈ ਨਜ਼ਰ ਆ ਰਿਹਾ। ਸਹੀ ਦੱਸਾਂ ਇਹਦੀ ਅਸਲ ਬਾਉਂਡਰੀ ਜਿਹੜੀ ਹੈ ਉਹ ਸਾਹਮਣੇ ਨਜ਼ਰ ਆ ਰਹੀ ਹੈ। ਹਾਂਜੀ ਠੀਕ ਹੈ। ਇਹ ਚਾਰੋਂ ਪਾਸੇ ਕਹਿੰਦੇ ਨੇ ਕਿ ਇੰਨੀ ਇੰਨੀ ਜਗ੍ਹਾ ਸੀ ਇਹਦੀ, ਅਤੇ ਇਸ ਤਰ੍ਹਾਂ ਅਗਰ ਦੇਖਿਆ ਜਾਵੇ ਤਾਂ ਦੋ ਇੱਕ ਇਹ ਤਾਂ ਤਕਰੀਬਨ 2 ਏਕੜ 'ਚ ਤਾਂ ਹੁਣ ਮੌਜੂਦ ਹੈ ਤਕਰੀਬਨ ਮੌਜੂਦਾ, ਅਤੇ ਮੌਜੂਦਾ ਜਿਹੜਾ ਤਾਂ ਅਗਰ ਚਾਰੋਂ ਪਾਸੇ ਅਗਰ ਰਕਬਾ ਦੇਖਿਆ ਜਾਵੇ ਤਾਂ ਇਹਦਾ ਅੱਛਾ ਖਾਸਾ ਰਕਬਾ ਬਣਦਾ। ਅੱਛਾ ਕਾਫੀ ਗਾਈਡ ਕੀਆ, ਇਨਕਾ ਮੈਂ ਸ਼ੁਕਰੀਆ ਅਦਾ ਕਰਤਾ ਹੂੰ ਸਾਵਲ ਭਾਈ ਕਾ ਕਿ ਇਹਨਾਂ ਨੇ ਹਮੇ ਜੋ ਹੈ ਵੋ ਗਾਈਡ ਕੀਆ ਇਧਰ ਆਨੇ ਕੇ ਲੀਏ, ਇਹਨਾਂ ਨੇ ਸਾਨੂੰ ਗਾਈਡ ਕੀਤਾ ਇੱਥੇ ਆਉਣ ਵਾਸਤੇ ਔਰ ਨਾਲ ਲੈ ਕੇ ਆਏ ਨੇ, ਕਿਉਂਕਿ ਇੱਥੇ ਐਕਸੈਸ ਜਿਹੜੀ ਹੈ ਇੰਨੀ ਆਸਾਨ ਨਹੀਂ ਹੈ ਸਕੂਲ ਔਰ ਰਿਸਰਚਰਸ ਵਾਸਤੇ ਇੱਥੇ ਪਹੁੰਚਣਾ ਵੀ ਜਿਹੜਾ ਮੁਸ਼ਕਿਲ ਹੈ। ਅੱਜ ਸਿਰਫ 2 ਮਿੰਟ ਦਾ ਰਸਤਾ ਅਸੀਂ ਤਕਰੀਬਨ 2 ਘੰਟੇ 'ਚ ਤੈਅ ਕਰਕੇ ਆਏ ਹਾਂ। ਇੰਨਾ ਮੁਸ਼ਕਿਲ ਰਸਤਾ, ਇਸਲਾਮਾਬਾਦ ਤੋਂ ਪਹਿਲੇ ਪਹੁੰਚੋ ਜੇਲਮ, ਜੇਲਮ ਤੋਂ ਤੁਸੀਂ ਆ ਜਾਓ ਖਾਰੀਆਂ ਰੋਡ ਦੇ ਉੱਤੇ, ਖਾਰੀਆਂ ਰੋਡ ਤੋਂ ਫਿਰ ਤੁਸੀਂ ਜਦੋਂ ਟਰਨ ਲੈਂਦੇ ਹੋ ਇੱਧਰ ਹਾਂਜੀ ਮੰਗਲਾ ਰੋਡ ਦੇ ਉੱਤੇ, ਅਤੇ ਉਹਦੇ ਤੋਂ ਫਿਰ ਤੁਸੀਂ ਬਲਕਿ ਅਸੀਂ ਚਵਾਕਰਿਆਲਾ ਰੋਡ ਤੋਂ ਦਾਖਲ ਹੋਏ ਹਾਂ, ਚਵਾਕਰਿਆਲਾ ਤੋਂ ਅੰਦਰ ਵੜ ਕੇ ਅਤੇ ਫਿਰ ਬਹੁਤ ਲੰਬਾ ਪੈ ਗਿਆ, ਤਕਰੀਬਨ 4 ਘੰਟੇ 'ਚ ਅਸੀਂ ਇੱਥੇ ਜਿਹੜਾ ਨਾ ਉਹ ਪਹੁੰਚੇ ਹਾਂ। ਫਿਰ ਵੀ ਮੈਂ ਕਹਾਂਗਾ ਕਿ ਐਟਲੀਸਟ ਅਸੀਂ ਗੁਰੂ ਘਰ ਨੂੰ ਐਕਸਪਲੋਰ ਕਰਨ ਦੇ ਵਿੱਚ ਕਾਮਯਾਬ ਹੋ ਗਏ ਹਾਂ, ਜਿਹੜਾ ਕਿ ਮੇਰਾ ਬੜੀ ਦਰੀਨਾ ਮੇਰਾ ਖੁਆਬ ਸੀ ਔਰ ਇਸ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਯਾਦਾਂ ਦੀ ਗੱਲ ਕਰ ਰਿਹਾ ਸੀ ਕਿ ਇਸ ਗੁਰੂ ਘਰ ਦੇ ਨਾਲ ਨਿਸ਼ਾਨ ਸਾਹਿਬ ਵੀ ਹੈ ਮੇਰਾ ਖਿਆਲ ਹੈ। ਹਾਂਜੀ ਨਿਸ਼ਾਨ ਸਾਹਿਬ ਇਸ ਜਗ੍ਹਾ ਦੇ ਉੱਤੇ ਕੋਰਨਰ ਅਤੇ ਬੈਕ ਸਾਈਡ 'ਤੇ, ਇਹ ਜਗ੍ਹਾ ਜੀ ਨਿਸ਼ਾਨ ਸਾਹਿਬ ਵੀ ਕੁੰਡੇ ਲੱਗੇ ਨੇ, ਇਹ ਕੁੰਡੇ ਲੱਗੇ ਨੇ ਇੱਥੇ ਬਕਾਇਦਾ ਤੌਰ 'ਤੇ ਇੱਥੇ। ਇਹ ਦੇਖੋ ਇਸ ਜਗ੍ਹਾ ਦੇ ਉੱਤੇ ਸਭ ਤੋਂ ਵੱਡਾ ਨਿਸ਼ਾਨ ਸਾਹਿਬ ਇਸ ਇਲਾਕੇ ਦਾ ਜਿਹੜਾ ਸੀ ਉਹ ਲਹਿਰਾਇਆ ਜਾਂਦਾ ਸੀ, ਲੇਕਿਨ ਇਹਦੇ ਨਾਲ ਜਿਹੜੀਆਂ ਯਾਦਾਂ ਨੇ ਜਿਹੜੀਆਂ ਮੈਨੂੰ ਕਲੂਸ ਮਿਲੇ ਨੇ ਉਹ ਬੜੇ ਪੇਨਫੁੱਲ ਨੇ। ਪੇਨਫੁੱਲ ਕਿਸ ਤਰ੍ਹਾਂ ਨੇ ਕਿ 47 ਦੇ ਬਾਰੇ 'ਚ ਇੱਥੇ ਦੀਆਂ ਬੜੀਆਂ ਸਟੋਰੀਜ਼ ਮੌਜੂਦ ਨੇ ਕਿ ਇੱਥੇ ਤਮਾਮ ਨੌਰਥ ਵੈਸਟ ਤੋਂ ਲੋਕ ਜਿਹੜੇ ਸਨ ਇਸ ਜਗ੍ਹਾ 'ਤੇ ਇਕੱਠੇ ਹੋ ਰਹੇ ਸਨ, ਖਾਸ ਕਰਕੇ ਕਸ਼ਮੀਰ ਦਾ ਜਿਹੜਾ ਨੇੜਾ ਨੇੜਾ ਪਿੰਬਰ, ਤਰਾੜ, ਮੰਗਲਾ, ਖਾਨਪੁਰ, ਆਪਣਾ ਢੁਡਿਆਲ, ਮੀਰਪੁਰ, ਢੁਡਿਆਲ, ਇੱਥੇ ਦੇ ਲੋਕ ਸਾਰੇ ਜਿਹੜੇ ਸੀ ਇਸ ਗੁਰੂ ਘਰ ਦੇ ਵਿੱਚ ਇਕੱਠੇ ਹੋਏ ਸਨ 47 ਦੇ ਵਿੱਚ। ਮੈਂ ਕਹਾਂਗਾ ਕਿ ਆਜ਼ਾਦੀ ਕਿਹਨੂੰ ਮਾੜੀ ਲੱਗਦੀ ਹੈ, ਆਜ਼ਾਦੀ ਸਭ ਨੂੰ ਚੰਗੀ ਲੱਗਦੀ ਹੈ, ਇਸ ਲਈ ਸਾਨੂੰ ਵੀ ਆਜ਼ਾਦੀ ਚੰਗੀ ਲੱਗਦੀ ਹੈ, ਲੇਕਿਨ ਅਗਰ ਤੁਸੀਂ ਦੇਖੋ ਤਾਂ ਇਹਦੇ ਜਦੋਂ ਉਸ ਵੇਲੇ ਦੀ ਜਿਹੜੀ ਕੱਟਵਟ ਦੇਖ ਕੇ ਜਾਂ ਸੁਣ ਕੇ ਉਹ ਜਿਹੜੀਆਂ ਸਟੋਰੀਜ਼ ਮੈਂ ਸੁਣਨਾ ਵਾਂ ਤਾਂ ਮੈਂ ਕਹਾਂਗਾ ਕਿ ਬਹੁਤ ਤਕਲੀਫ ਹੁੰਦੀ ਹੈ ਮਨ ਦੇ ਉੱਤੇ। ਮੈਂ ਹੀ ਕਹਾਂਗਾ ਕਿ ਰੱਬ ਸੋਹਣਾ ਮਿਹਰ ਕਰੇ, ਵੱਸਦਾ ਰਹੇ ਮੇਰਾ ਈਸਟ ਪੰਜਾਬ, ਵੱਸਦਾ ਰਹੇ ਮੇਰਾ ਵੈਸਟ ਪੰਜਾਬ, ਦੋਵੇਂ ਪੰਜਾਬ ਮੇਰੇ ਵਸਣ, ਦੋਵੇਂ ਪੰਜਾਬਾਂ ਦੇ ਮੇਰੇ ਲੋਕ ਜਿਹੜੇ ਨੇ ਵਾਸੀ ਆਪਣੇ ਆਪਣੇ ਘਰ 'ਚ ਖੁਸ਼ ਵਸਣ, ਔਰ ਰੱਬ ਨਾ ਕਰੇ
कि दोबारा जिस तरह ईस्ट पंजाब दे तीन टोटे हुए ने पंजाब दे, इस तरह पंजाब दा कोई होर टुकड़ा होवे और पंजाब फिर एक बार वंडिया जाए। मैं हाँ थोड़ा अपना होस्ट बाबा जी और मेरे नाल सफर दे ने मिर्ज़ा बेग साहब, और अज बड़े असी वैसे इतने इतने बहुत मुश्किल ना पहुँचे हैं, लेकिन एटलीस्ट जी ये मंजिल सामने सी साढ़े तो बड़ा अच्छा लग रहा है देख के कि गुरद्वारा साहेब अली बेग दे विच जड़ा मैं इस वेले मौजूद हाँ।